चरखे दी मिठी मिठी कूक माया मैनू याद आंदा मेरे दिल विच उठ दिए हूक माया मैनू याद आंदा सुन चरखे दी मिठी मिठी कूक। छोटा होना सी मैं 7 साल चाचा ते मेरा मैं अही ढोलकी ना रियाज करते सनी चाचा मेरा अही ढोलकी ना रियाज करते सारे सारे कहते वधिया चल गां अपनी मां की जिंदगी बना तू सजना रब दे पढ़ने वाल ध्यान है पढ़ाई करना चाहते हो कि 10वीं तो बाद भी हाँ जी दिल तो करता वा बाकी घर के हालात अपने कई बार मुश्किल होता कि रोटी होंगी नहीं करे वो 10 रुपये लई दे बार ब्रेड ब्रुड खा गए उन्हें ढिड भर ले सारे तो बचपन तो गाँवे ही है न्याणे सारे सारे गाँवे मेरा छोटा भरा भी हुआ तो इस करके कहते पैसे ज्यादा लगने ता करके जो सपोर्ट हो बंदे भी एक सपोर्ट तो है नहीं छोड़ो अपना गांह कहते जाओ जाओ ने सुपने तोड़े मैं सारे गिन दाया ओ डालर गिन दिए ते मैं तारे गिन दाया। मास्टर सलीम ने तो इतने रेंदे कभी मुलाकात हुई उन्होंने नहीं कभी मुलाकात नहीं हुई कभी तुम कोशिश की कि जाके उन्होंने मिलो नहीं। खान साहब नू भी नहीं खान साहब नू तो देखा मैं जी लागे देखा पर भीड़ जी जा नहीं होया अंदर ते वस्ती बाबा की लाई सी ते वो जा ही नहीं होया फिर चल गए कदे ता तू हमें गावे ओ सही चौराहे ते जेड़े सी चौराहे ते गया सानू छड़ के कहिंदे आ कला दी कोई जात नहीं हुंदी कला दा कोई धर्म नहीं हुंदा और कला कदी उमर नहीं देखदी कलाकारी किसी दे विच भी हो सकती है और किसी उम्र दे विच भी कलाकारी सानू पहचान विच आ सकती है। अज तुहानू एक बहुत ही वधिया कलाकार नाल मिलाण जा रही हां उमर भावें छोटी है पर गाउंदा बहुत प्यारा है मेरे नाल इत्थे वंशदीप वंश इत्थे काम करदा अज इत्थे आए हां वंश तुहाडा सब तो पहले तो बहुत बहुत स्वागत है ते वंश उम्र की है पहले थानू पूछना चाहूंगी कितने साल दे हो तुसी मैं 15 साल 15 साल दे हो और जेड़ा ए तुसी काम कर दे हो कितने साल तो काम सीख रहे हो हले थोड़ा देर ही है हफ्ता की है हले अजे हफ्ता भी होया ते केड़ी क्लास च पढ़ दे हो मैं 10th च 10वीं च वंश अजे 10वीं च पढ़ता है उम्र अपनी वंश ने दसी है 15 साल दे ने और काम भी जेड़ा नाल नाल सीख रहे ने और गाउंदे बहुत प्यारा है मैं गीत जरूर कहूंगी वर्ष में पहले गीत सुनावे उस तो बाद असी अपनी अगली जड़ी गलबात है वो अपनी जड़ी है शुरू करांगे और विच काम थोड़ा जहा वंश छड़ना पैना क्योंकि असी पूरी इंटरव्यू ले इन्हां कोल आए हुए हैं सो असी साइड जाके गलबात जरूर करांगे पर पहले वंश मैं चाहूंगी कि इत्थे ही तुसी एक सानू गाना सुना दो पहले सुनिया है वंश नू जी खान और मास्टर सलीम दे बहुत बड़े फैन है बहुत उन्होंने गीतों पसंद करते हैं खान साहब के फैन हो कि जी खान खान साहब खान साहब के सो पहले खान साहब का गीत सुनाओगे या मास्टर सलीम का खान साहब जी कदे ता तू हमें गावे ओ सही चौराहे ते जेड़े सी चौराहे ते गया सानू छड़ के जांदी वारी पिठवी कमा के पीछे तक आना खड़े रह लाके आसा अखिया नू अड के ओया खोले होया सी जबी आले मारते जिंदे जाने सोने तू लै गया सी कढ के कदे ता तू हमें गावे ओ सही चौराहे ते जेड़े सी चौराहे ते गया सानू छड़ के।
खान साहब क्या ही वंश ने, बट ये गाना रणबीर का है ना, और इस गाने में वो लोगों ने बहुत प्यार दिता है, और वंश की असी आवाज़ से गाना सुन रहे हैं, बहुत सोहना गाया वंश। आप हम साइड पर जाके गलबात कर सकते ताकि थोड़े जिहड़े इत्थे काम कर रहे हैं उन्होंने भी कोई दिक्कत ना आए। चलो आ जाओ। शौक की है होर गाना तो तुसी पसंद करते हो है ना, काम काम अपने मर्जी ना करते हो कि घर दे इदा दे हालात है कि काम करना पै रहा है? घर दे इदा दे हालात है काम करना। कितने एक मेंबर है के घर च, कौन कौन है? दादा जी आ, मम्मी आ, भरा छोटा, पापा जी। अच्छा, पापा दा दिमाग तौर ते करे रहंदे ते सिस्टर सिस्टर आ ते मेरे चाचे हुण सारे इक्को कमरे च इदा रहंदे। अच्छा, एक कमरे के घर में तुम रहते हो? हाँ जी, घर के सिर्फ एक कमरा है ना। हाँ जी। चलो आप बैठ के गल कर करते हैं। सो गुजारा किमें होंगे फिर घर का, तुम तो हजे काम सीख रहे हो? हाँ जी। फिर किमें चलता घर का? मम्मी जो लाते बाहरों। मम्मा की करते जिदा घर च वधाइया? अच्छा, तो पापा शुरुआत तो ही थोड़े जे नहीं, 9 साल ही हो गए करे रहिंदे धमाके तौर ते। दिक्कतां वैसे तो हर किसी की जिंदगी च होंदियां, जिन्हों पुछो कहिंदे उहदा दुख तुहानूं अपने दुख तो कई बार जो है वड्डा ही लगता है, क्योंकि जिथे सुख है जिंदगी विच दुख भी नाल नाल चलदे आ, पर जदों असीं वंश वर्गियां कहानियां सुणदे आ कि उह जिंदगी दे विच की की देख रहे आ, कितना औखा है कि वड्डा परिवार है पर एक कमरे दे विच रह रहे हैं, और गुजारा भी जदों माता जी जाते हैं बार उदों ही हो पाता है, क्योंकि हुण हालात भी इदा दे है, कोविड करके सानू पता है कि लोगों नू देखना पै रहा कि जिहड़ी प्रॉब्लम्स वो सानू चलनिया पै रही हैं। सो वंश, लगता है कि जिदा तुसी गायकी हुण कर रहे हो कोई सिखांदा है? पहले दसो किसे तों सिखे होए हो? नहीं जी, सिखे नहीं। ਸਿੱਖਿਆ ਨਹੀਂ ਹੈ? ਫਿਰ ਇੰਨੀ ਸੋਹਣੀ ਗਾਇਕੀ ਕਿੱਦਾਂ, ਮਤਲਬ ਇੰਨਾ ਸੋਹਣਾ ਕਿੱਦਾਂ ਗਾ ਲੈਂਦੇ ਹੋ ਤੁਸੀਂ? ਜਿੱਦਾਂ ਚਾਚੇ ਹੋ ਗਿਆ, ਫੁੱਫੜ ਹੁੰਦੇ ਆ, ਫੁੱਫੜ ਮੇਰਾ ਜਿੱਦਾਂ ਉਹ ਜਿੱਦਾਂ ਆਉਂਦੇ ਪ੍ਰੋਗਰਾਮ ਹੁੰਦੇ ਉਹ ਕਹਿੰਦੇ ਵੀ ਤੈਨੂੰ ਸਿਖਾਉਣਾ ਮੈਂ, ਅਤੇ ਉਹ ਜਦੋਂ ਘਰ ਆਉਂਦੇ ਫਿਰ ਉਹ ਹੀ ਸਿਖਾਉਂਦੇ ਮੈਨੂੰ, ਅਤੇ ਫੁੱਫੜ ਕਹਿੰਦਾ 10ਵੀਂ ਪਾਸ ਕਰੀ ਆ ਫਿਰ ਤੈਨੂੰ ਉੱਥੇ ਲਵਾ ਦੇਣਾ ਪੱਕਾ ਹੀ, ਉੱਥੇ ਹਾਰਮੋਨੀਅਮ ਵੀ ਸਿੱਖੂੰਗਾ ਨਾਲ ਗਾਊਂਗਾ। ਕਿੱਥੇ ਲਗਾਉਣਾ ਹੈ? ਆ ਇੱਥੇ ਮਕਸੂਦਾ ਚੌਂਕ 'ਚ, ਮੇਰੇ ਚਾਚੇ ਮੇਰੇ ਫੁੱਫੜ ਦਾ ਦੋਸਤ ਹੈ, ਅਤੇ ਉਹਦਾ ਦੋਸਤ ਹੈ, ਉਹ ਕਹਿੰਦਾ ਤੈਨੂੰ ਹਾਰਮੋਨੀਅਮ ਵੀ ਸਿਖਾਊਂਗਾ ਅਤੇ ਨਾਲ ਗਾਉਣਾ ਵੀ। ਸੋ ਪੜ੍ਹਨ ਵੱਲ ਧਿਆਨ ਹੈ, ਪੜ੍ਹਾਈ ਕਰਨਾ ਚਾਹੁੰਦੇ ਹੋ ਅੱਗੇ 10ਵੀਂ ਤੋਂ ਬਾਅਦ ਵੀ? ਹਾਂ ਜੀ, ਦਿਲ ਤਾਂ ਕਰਦਾ ਵਾ, ਬਾਕੀ ਘਰ ਦੇ ਹਾਲਾਤ ਤੁਹਾਨੂੰ ਪਤਾ ਜੀ। ਮਜਬੂਰੀ ਵੀ ਕਿੰਨੀ ਵੱਡੀ ਚੀਜ਼ ਹੁੰਦੀ ਹੈ, ਵੰਸ਼ ਦਾ ਦਿਲ ਤਾਂ ਜ਼ਰੂਰ ਕਰਦਾ ਕਿ ਉਹ ਪੜ੍ਹੇ, ਪਰ ਘਰ ਦੇ ਹਾਲਾਤ ਅਜੇ ਹੈ ਕਿ ਪਤਾ ਨਹੀਂ, ਉਹਨੂੰ ਵੀ ਨਹੀਂ ਪਤਾ ਕਿ ਉਹ 10ਵੀਂ ਤੋਂ ਬਾਅਦ ਪੜ੍ਹ ਪਾਏਗਾ ਕਿ ਨਹੀਂ, ਪਰ ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਅਗਰ ਦਿਲ ਹੈ ਬੱਚੇ ਦਾ ਕਿ ਉਹ ਪੜ੍ਹਨਾ ਚਾਹੁੰਦਾ ਹੈ, ਸੋ ਉਹ ਚੀਜ਼ ਵੀ ਜਿਹੜੀ ਹੈ ਪੂਰੀ ਹੋਵੇ। ਸੋ ਵੰਸ਼, ਗਾਇਕੀ ਦਾ ਸ਼ੌਕ ਜਿੱਦਾਂ ਮੈਂ ਕਿਹਾ ਕਿ ਤੁਹਾਨੂੰ ਤੁਸੀਂ ਸਿੱਖਿਆ ਨਹੀਂ ਤੁਸੀਂ ਕਿਸੇ ਤੋਂ ਵੀ ਹੈ ਨਾ, ਪਰ ਇਹ ਗਾਉਣਾ ਬਚਪਨ ਤੋਂ ਹੀ ਤੁਸੀਂ ਸ਼ੁਰੂ ਕਰ ਦਿੱਤਾ ਸੀਗਾ? ਹਾਂਜੀ, ਜੇ ਛੋਟਾ ਹੋਣਾ ਸੀ ਮੈਂ 7 ਸਾਲਾਂ ਨੂੰ। ਅੱਛਾ, ਅਤੇ ਉਦੋਂ ਡੈਡੀ ਵੀ ਮੇਰਾ ਸਿਖਾਉਂਦਾ ਸੀ ਬਹੁਤ, ਡੈਡੀ ਮੇਰਾ ਸਾਰੇ ਜਿੱਦਾਂ ਸਾਜ਼ ਵੀ ਆ ਲੈਂਦਾ ਸੀ। ਅੱਛਾ, ਗਾਉਂਦਾ ਬਹੁਤ ਵਧੀਆ, ਕਾਰੀਗਰ ਸੀ ਉਹਦਾ, ਅਤੇ ਫਿਰ ਡੈਡੀ ਨੂੰ 2 ਕੁ ਦਿਨ ਹੋ ਗਏ ਸੀ ਪਤਾ ਨਹੀਂ ਠੀਕ ਜਾਂ ਨਹੀਂ ਸੀ ਇਹਨੂੰ, ਫਿਰ ਮੁੜ ਕੇ ਉਸ ਤੋਂ ਬਾਅਦ ਕੰਮ 'ਤੇ ਨਹੀਂ ਗਏ, ਅਤੇ ਫਿਰ ਮੈਨੂੰ ਮੇਰਾ ਪਾਪਾ ਵੀ ਸਿਖਾਉਂਦਾ, ਚਾਚੇ ਹੋਣੀ ਸਾਰੇ ਸਿਖਾਉਂਦੇ ਸੀ, ਕਿ ਚਾਚਾ ਅਤੇ ਮੇਰਾ ਮੈਂ ਅਸੀਂ ਢੋਲਕੀ ਨਾਲ ਰਿਆਜ਼ ਕਰਦੇ, ਸਨੀ ਚਾਚਾ ਮੇਰਾ, ਅਸੀਂ ਢੋਲਕੀ ਨਾਲ ਰਿਆਜ਼ ਕਰਦੇ ਸੀ, ਸਾਰੇ ਸਾਰੇ ਕਹਿੰਦੇ ਵਧੀਆ, ਚੱਲ ਗਾਂਹ ਆਪਣੀ ਮਾਂ ਦੀ ਜ਼ਿੰਦਗੀ ਬਣਾਊਗਾ। ਅਤੇ ਮੰਮੀ ਸਿਖਾਉਂਦੇ ਤੁਹਾਨੂੰ ਨਾਲ, ਉਹ ਵੀ ਗਾਉਂਦੇ ਨੇ? ਹਾਂਜੀ, ਗਾਉਂਦੇ ਆ ਮਾੜਾ ਮੋਟਾ, ਅਤੇ ਕਹਿੰਦੇ ਵੀ ਇੱਦਾਂ ਇੱਦਾਂ ਗਾਇਆ ਕਰ, ਜ਼ਿਆਦਾ ਉੱਚਾ ਨਹੀਂ ਗਾਉਣਾ, ਕਾਹਲੀ ਨਹੀਂ ਕਰਨੀ, ਅਤੇ ਹੌਲੀ ਹੌਲੀ ਗਾਈਦਾ ਹੁੰਦਾ, ਅਤੇ ਨਸ਼ੇ ਵਾਲਿਆਂ ਨਾਲ ਜ਼ਿਆਦਾ ਘੁੰਮਣਾ ਨਹੀਂ ਕਹਿੰਦੇ, ਜ਼ਿਆਦਾ ਆਪਣਾ ਘਰੇ ਰਹੇ ਰਿਆਜ਼ ਹੀ ਕਰੋ, ਕੰਮ 'ਤੇ ਆਓ ਸਿੱਧਾ ਕੰਮ ਤੋਂ ਘਰੇ। ਬਾਹਰ ਤਾਂ ਤੁਸੀਂ ਘੁੰਮਦੇ ਜ਼ਿਆਦਾ? ਨਹੀਂ ਨਹੀਂ, ਬਾਹਰ ਜਿੱਦਾਂ ਘਰ ਦੇ ਰੋਕਦੇ ਆ? ਨਹੀਂ ਨਹੀਂ। ਗਾਣਾ ਤੁਸੀਂ ਕਿਹਾ ਕਿ ਤੁਹਾਨੂੰ ਮਾਸਟਰ ਸਲੀਮ ਦੇ ਗਾਣੇ ਬਹੁਤ ਅੱਛੇ ਲੱਗਦੇ ਆ, ਔਰ ਖਾਨ ਸਾਹਿਬ ਦੇ ਗਾਣੇ ਬਹੁਤ ਅੱਛੇ ਲੱਗਦੇ ਆ, ਤੁਸੀਂ ਰਣਬੀਰ ਦਾ ਗਾਣਾ ਤਾਂ ਸੁਣਾਤਾ ਸੀ, ਪਰ ਹੁਣ ਮਾਸਟਰ ਸਲੀਮ ਦਾ ਸੁਣਾਓਗੇ? ਜੀ, ਸੁਣ ਚਰਖੇ ਦੀ ਮਿੱਠੀ ਮਿੱਠੀ ਕੂਕ ਮਾਇਆ, ਮੈਨੂੰ ਯਾਦ ਆਉਂਦਾ ਮੇਰੇ ਦਿਲ ਵਿੱਚ ਉੱਠਦੀ ਏ ਹੂਕ,
माया मैनू याद आमदा सुन चरखे दी मिठी मिठी कूकां पुनिया ते हंजू मेरे वगदे वगदे एह हासे मैनू चंगे नहीं लगदे लगदे जाने छड़िए विछोड़िया ने फूक माया मैनू याद आमदा सुन चरखे दी मिठी मिठी कूक माया मैनू याद आमदा सुन चरखे दी मिठी मिठी कूक। मास्टर सलीम होनी तो इत्थे रहिंदे कदी मुलाकात हुई उन्हां नाल? नहीं कदी मुलाकात नहीं हुई। कदी तुसी कोशिश कीती कि जाके उन्हां नूं मिलो? नहीं। खान साहब नूं भी नहीं? खान साहब नूं तां देखिया मैं जी, लाग्यां देखिया पर उहदा भीड़ जी सी, जा नहीं होया अंदर। ते वस्ती बाबा खेल आए सी ते उह जा ही नहीं होया, फिर चल गए। तुहानूं पता सी कि उह इत्थे ही रहिंदे ने, इत्थे ही हुंदे ने ज़्यादातर? नहीं नहीं पता नहीं सी। खान साहब उदा आउंदे उत्थे, मुंडे ने सद्दिया सी दोस्त ने उहदे ने, ते मैं उहनूं मिलण लग्गा ते उह चली गए। चलो इह इक विश है तुहाडी, उम्मीद करदे आ वी पूरी होएगी, है ना? क्योंकि लोकल ही रहिंदे ने मास्टर सलीम होनी, खान साहब भी फगवाड़े रहिंदे, तो उम्मीद है कि उहनां नूं मिल सको तुसीं। ते हुण खान साहब दा गाना सुना दो। तुसीं खान साहब दा गाना नहीं सुनाया सीगा? तू सजना रब दे ना वरगा किते आउंदे जांदे सां वरगा, तू सजना रब दे ना वरगा किते आउंदे जांदे सां वरगा, तेनू पाउण लई असी वे सजना, तेनू पाउण लई असी वे सजना, कर की नहीं सकदे तेरे बिन मर तो सकदे हां, तेरे बिन जी नहीं सकदे। हाए कले कहले हां सजना कोई दर्द वडाउंदा नहीं, सहों तेरी दुख डांडे ने कोई गल नाल लाउंदा नहीं, की करिए दिल दे जक मानू हां, की करिए दिल दे जक मानू कले सी नहीं सकदे तेरे बिन मर तां सकदे हां, तेरे बिन जी नहीं सकदे। मास्टर सलीम और खान साहब नूं किन्ने साल तों सुन रहे हो? हाँ जी थोड़ा देर ही होया, ते मैं डालदर बहुत पसंद सी मैनूं गाना जी खान दा। अच्छा मैनूं वधिया लगदे सारे सिंगर, जिद्दां पाकिस्तानी हो गए सारे सिंगर वधिया लगदे। सुनदे हो पाकिस्तानी सिंगर्स नूं? केड़े ने ओह जी? कोई भी किसी पाकिस्तानी सिंगर दा कोई गाना तुसीं गाउणा होवे ते? अकरम फरीदी दा हुंदा जी। जी सुना दो। माही वे तेरियां जुदाइयां दिता मार वे, तू ना तरसा मैनू, तू ना तरसा मैनू, तेरे बाजों रोंदियां ने अखियां नी मानियां, माही वे तेरियां जुदाइयां दिता मार वे। घर दे विच इन्ने सारे बंदे ने टाइम तो गा रहे ने, इन्ने टाइम तो है ना जांदे ने, छोटा मोटा जिथे भी काम होवे उत्थे जाके गाउंदे ने, पर कदी किसने कोशिश नहीं कीती कि असी एक इनिशिएटिव लईए और एक कोशिश करिए और इंडस्ट्री विच जाके कदम रखिए? की हल की कारण रहे इहदे पिछे? जो तुहानूं पता पैसे पूहे लग जांदे, ते इस करके कई कहिंदे सारे तां बचपन तों गाउंदे ही आ न्याणे, सारे गाउंदे, मेरा छोटा भरा वी गाउंदा, ते इस करके उह कहिंदे पैसे ज़्यादा लगने तां करके, जे सपोर्ट होवे बंदे तां वी, उह कहिंदे सपोर्ट तां है नहीं छड्डो अपना गांह कहिंदे पुछना। कई हुंदे जिहड़े जिन्हां तों पैसा हुंदा थोड़ा बहुत तां ज़्यादा उह चल जांदे। पहले भी इंटरव्यूज होईआं तुहानूं उहनां किसी तों मदद आई है हुण तक, किसी ने मदद कीती हुण तक? नहीं नहीं मदद नहीं कीती। ਉੱਦਾਂ ਦੋ ਤਿੰਨ ਫੋਨ ਆਏ ਸੀ ਚੰਡੀਗੜ੍ਹੋਂ, ਉਹ ਕਹਿੰਦੇ ਆ ਵੀ
ਆ ਲੋਕਡਾਊਨ ਜੇ ਮੜਾ ਸਹੀ ਹੋਏ ਤੈਨੂੰ ਹਾਰਮੋਨੀਅਮ ਦੇ ਕੇ ਆਉਂਗੇ ਬਾਕੀ ਪਤਾ ਨਹੀਂ। ਅੱਛਾ ਹਾਰਮੋਨੀਅਮ ਦੇ ਕੇ ਜਾਣ ਦੀ ਗੱਲ ਕੀਤੀ ਹੈ ਪਰ ਕਿਸੇ ਨੇ ਇਹ ਨਹੀਂ ਕਿਹਾ ਕਿ ਅਸੀਂ ਸਿਖਾਉਂਦੇ ਹਾਂ ਵੰਸ਼ ਸਾਡੇ ਕੋਲ ਅਸੀਂ ਤੈਨੂੰ ਲੈ ਕੇ ਜਾਵਾਂਗੇ ਅਸੀਂ ਤੈਨੂੰ ਤਿਆਰ ਕਰਾਵਾਂਗੇ ਕਦੀ ਕਿਸੇ ਨੇ ਇੰਨੀ ਗੱਲ ਨਹੀਂ ਕਹੀ। ਉਹ ਇੱਕ ਫੋਨ ਆਇਆ ਸੀ ਪਤਾ ਨਹੀਂ ਇਹਦਾ ਮੈਨੂੰ ਕਿੱਥੋਂ ਆਇਆ ਸੀ ਉਹ ਕਹਿੰਦੇ ਵੀ ਤੇਰੇ ਮੈਂ ਗਾਣੇ ਲਿਖ ਕੇ ਦਊਂਗਾ ਅਤੇ ਗਾਣੇ ਗਾਈ ਤੂੰ ਅਤੇ ਕਹਿੰਦੇ ਵੀ ਥੋੜ੍ਹਾ ਖੁੱਲ੍ਹ ਕੇ ਗਾਇਆ ਕਰ ਘਬਰਾ ਕੇ ਨਾ ਗਾਇਆ ਕਰ। ਘਬਰਾਹਟ ਹੁੰਦੀ ਹੈ? ਹਾਂਜੀ ਨਹੀਂ ਉਹ ਜਿੱਦਾਂ ਘਬਰਾ ਕੇ ਗਾਉਂਦਾ ਨਾ ਮੈਂ ਥੋੜ੍ਹਾ ਕਿਉਂ ਮੈਂ ਵੀ ਨੋਟ ਕਰ ਰਹੀ ਸੀਗੀ ਥੋੜ੍ਹੀ ਦੱਬ ਕੇ ਤੁਸੀਂ ਹੈ ਨਾ ਆਪਣੀ ਆਵਾਜ਼ ਨੂੰ ਦਬਾ ਕੇ ਗਾਉਂਦੇ ਹੋ ਪਰ ਕਿਉਂ? ਉਹ ਵੈਸੇ ਜ਼ਿਆਦਾ ਉੱਚੀ ਹੈ ਨਾ ਮੈਂ ਕਿਹਾ ਬੋਲੇ ਨਾ ਇੱਧਰ ਕੋਈ ਨਾ ਹੁਣ ਅਸੀਂ ਜਿਹੜਾ ਗਾਣਾ ਸੁਣਿਆ ਤੁਸੀਂ ਉੱਚੀ ਹੋ ਗਏ ਮਤਲਬ ਅੱਛੇ ਬਿਲਕੁਲ ਖੁੱਲ੍ਹ ਕੇ ਸੁਣਾਉਣਾ ਗਾਣਾ ਕਿਹੜਾ ਗਾਣਾ ਸੁਣਾਓਗੇ? ਜੀ ਖਾਨ ਦਾ ਸੁਣਾ ਡਾਲ ਜੀ। ਹੋਏ ਅੱਖੀਆਂ ਨੂੰ ਜਗਰਾਤੇ ਦੇਗੀ ਖੁਸ਼ੀਆਂ ਮੇਰੀਆਂ ਨਾਲ ਹੀ ਲੈਗੀ ਜੋ ਜੋ ਉਹਨੇ ਸੁਪਨੇ ਤੋੜਿਆ ਮੈਂ ਸਾਰੇ ਗਿਣਦਾ ਆ ਉਹ ਡਾਲਰ ਗਿਣਦੀ ਏ ਤੇ ਮੈਂ ਤਾਰੇ ਗਿਣਦਾ ਆ ਉਹ ਗਲੀ ਨਾਲ ਲਾ ਲੇ ਗੈਰ ਉਸਨੇ ਪਿਆਰ ਮੇਰੇ ਨੂੰ ਮਾਰ ਕੇ ਟੇਡਾ ਉਹ ਪਿੰਡ ਨੰਦਰਪੁਰ ਭੁੱਲ ਗਈ ਹੋਣੀ ਉਹ ਘੁੰਮਦੀ ਏ ਵਿੱਚ ਕਨੇਡਾ ਜੋ ਜੋ ਉਹਨੇ ਲਾਏ ਉਂਗਲਾਂ ਉੱਤੇ ਲਾਰੇ ਗਿਣਦਾ ਆ ਉਹ ਡਾਲਰ ਗਿਣਦੀ ਏ ਤੇ ਮੈਂ ਤਾਰੇ ਗਿਣਦਾ ਆ। ਵਾਹ ਇੰਨਾ ਵਧੀਆ ਤਾਂ ਗਾਉਂਦੇ ਹੋ ਖੁੱਲ੍ਹ ਕੇ ਵੀ ਸੁਪਨੇ ਕੀ ਹੈ ਹੋਰ ਵੰਸ਼ ਦੇ? ਜਿੱਦਾਂ ਵਧੀਆ ਸਿੰਗਰ ਬਣਾ ਅਤੇ ਆਪਣੇ ਦੋਸਤਾਂ ਨਾਲ ਘੁੰਮਾਂ ਫਿਰਾਂ ਅਤੇ ਘਰ ਬਣਾਓ ਵਧੀਆ ਅਤੇ ਮੰਮੀ ਨੂੰ ਜਿੱਦਾਂ ਬਾਹਰ ਜਾਂਦੇ ਉਹਨਾਂ ਨੂੰ ਜਾਣ ਨਾ ਦੇਵਾਂ ਘਰੇ ਬਹਿ ਕੇ ਰੋਟੀ ਖਾਵਾਂ ਅਤੇ ਜਿੱਦਾਂ ਸਾਰੇ ਜਿੱਦਾਂ ਗਰੀਬ ਚਾਚੇ ਹੁਣ ਸਾਰੇ ਕੋਠੇ ਵਧੀਆ ਪਾ ਕੇ ਭੈਣਾਂ ਵਿਆਹਣੀਆਂ ਵੱਡੀ ਇਹ ਸੋਚ ਹੈ ਜੀ। ਇੱਕ ਕਮਰੇ ਦੇ ਵਿੱਚ ਜਦੋਂ ਰਹਿੰਦੇ ਹੋ ਦਿੱਕਤਾਂ ਨਹੀਂ ਆਉਂਦੀਆਂ? ਆਉਂਦੀਆਂ ਜੀ ਜਿੱਦਾਂ ਹੁਣ ਗਰਮੀ ਹੈ ਹੁਣ ਕਿੱਦਾਂ ਗੁਜ਼ਾਰਾ ਹੁੰਦਾ ਹੈ ਫਿਰ? ਅੱਧੇ ਜਾਣੇ ਜੀ ਬਾਹਰ ਪੈਂਦੇ ਅਤੇ ਅੱਧੇ ਅੰਦਰ ਪੈਂਦੇ। ਰੋਟੀ ਤਿੰਨ ਟਾਈਮ ਦੀ ਖਾ ਲੈਂਦੇ ਹੋ? ਕਈ ਵੇਲੇ ਮੁਸ਼ਕਿਲ ਹੁੰਦਾ ਕਈ ਵੇਲੇ ਰੋਟੀ ਹੁੰਦੀ ਨਹੀਂ ਘਰੇ ਉਹ 10 ਰੁਪਏ ਲਈ ਦੇ ਬਾਹਰ ਬ੍ਰੈਡ ਬਰੁੱਡ ਖਾ ਗਏ ਉਹ ਨਾਲ ਢਿੱਡ ਭਰ ਲਈ। ਮੰਮੀ ਨੂੰ ਕਿੰਨਾ ਟਾਈਮ ਹੋ ਗਿਆ ਕਿ ਉਹ ਜਾ ਕੇ ਬਾਹਰ ਕੰਮ ਕਰਦੇ ਆ ਤੇ ਕੁਛ ਕਮਾਈ ਜਿਹੜੀ ਥੋੜੀ ਬਹੁਤ ਕਰਕੇ ਲਿਆਉਂਦੇ? 7-8 ਸਾਲ ਹੀ ਹੋ ਚਲੇ ਜਦੋਂ ਪਾਪਾ ਜਾਣਾ ਬੰਦ ਕੀਤਾ ਪਾਪਾ ਨੇ। ਪਾਪਾ ਕੁਛ ਦੱਸਦੇ ਨਹੀਂ ਕਿਉਂ ਉਹਨਾਂ ਨੇ ਬੰਦ ਕਰਤਾ ਹੋਣੀ ਆ ਕਿ ਉਹ ਜਿੱਦਾਂ ਨਸ਼ੇ ਬਹੁਤ ਕਰਦੇ ਸੀ ਜਿੱਦਾਂ ਭੰਗ ਸਿਗਰਟ ਉਹ ਬੂਟੀ ਪੀ ਜਾਂਦੇ ਸੀ ਜਿਹੜੀ ਭੰਗ ਹੁੰਦੀ ਉਹ ਪੀਂਦੇ ਰਹਿੰਦੇ ਸੀ ਇਸ ਕਰਕੇ ਦਿਮਾਗ ਖੁਸ਼ਕ ਹੋ ਗਿਆ ਉਹਨਾਂ। ਤੁਸੀਂ ਵੱਡੇ ਸੀਗੇ ਥੋੜ੍ਹੇ ਜਿਹੇ ਪਾਪਾ ਨੂੰ ਕਦੀ ਰੋਕਣ ਦੀ ਕੋਸ਼ਿਸ਼ ਕੀਤੀ? ਨਹੀਂ ਮੈਂ ਉਦੋਂ ਛੋਟਾ ਹੀ ਹੁੰਦਾ ਸੀ 7-8-9 ਸਾਲ ਦਾ ਹੋਣਾ ਸੀ ਹੁਣ ਤਾਂ ਮੇਰੀ 15 ਸਾਲ ਉਮਰ ਗਈ ਮੈਂ 7-8 ਸਾਲ ਦਾ ਹੋਣਾ ਉਦੋਂ ਮੈਨੂੰ ਮੇਰੇ ਨਾਲ ਬਹੁਤ ਪਿਆਰ ਕਰਦੇ ਸੀ ਮੈਨੂੰ ਹਰ ਸਮਾਨ ਜੋ ਕਹਿਣਾ ਉਹ ਲੈ ਕੇ ਦਿੰਦੇ ਘਿਓ ਬਹੁਤ ਲਿਆ ਕੇ ਦਿੰਦੇ ਸੀ ਦੇਸੀ ਖਾਦ ਨੂੰ ਸਿਆਲਾਂ ਨੂੰ ਆਂਡੇ ਉਂਡੇ ਸਾਰਾ ਵਗੈਰਾ ਹੁਣ ਜਾਂ ਮਾੜੀ ਤੰਗੀ ਆ ਗਈ। ਸਕੂਲ ਦੇ ਵਿੱਚ ਕੋਈ ਮਦਦ ਨਹੀਂ ਕਰਦਾ? ਸਕੂਲ ਦੇ ਵਿੱਚ ਨਹੀਂ ਜੀ ਸਕੂਲ 'ਚ ਮਦਦ ਨਹੀਂ ਕਰਦਾ। ਤੁਹਾਡੇ ਦੋਸਤ ਜਿਹੜੇ ਆ ਉਹ ਹੱਲਾਸ਼ੇਰੀ ਦਿੰਦੇ ਆ ਤੁਹਾਨੂੰ ਜਦੋਂ ਤੁਸੀਂ ਗਾਉਂਦੇ ਹੋ? ਹਾਂਜੀ ਮੇਰੇ ਦੋਸਤ ਜੋਨ ਐਂਡੀ ਹੋਣੀ ਸਾਰੇ ਮੈਨੂੰ ਨਾ ਬਹੁਤ ਕਹਿੰਦੇ ਬਹੁਤ ਵਧੀਆ ਵੰਸ਼ ਰੀਲਾਂ ਪਾਇਆ ਕਰ ਇੰਸਟਾਗ੍ਰਾਮ 'ਤੇ ਆਸ਼ੀਸ਼ ਹੋ ਗਿਆ ਸਾਰੇ ਕਹਿੰਦੇ ਤੇਰੀ ਮੈਂ ਵੀਡੀਓ ਬਣਾ ਕੇ ਮੈਂ ਤਪਲਾ ਵਿਆਹੂੰਗਾ ਆਸ਼ੀ ਮੁੰਡਾ ਦੋਸਤ ਆ ਮੇਰਾ ਬਹੁਤ ਪੱਕਾ ਅਤੇ ਅਸੀਂ ਰੋਜ਼ ਚਰਚ ਬਹਿ ਕੇ ਰਿਆਜ਼ ਕਰੀਦਾ ਅਤੇ ਆਸ਼ੀ ਕਹਿੰਦਾ ਵੰਸ਼ ਆਪਾਂ ਦੋਵਾਂ ਤਪਲਾ ਵਿਆਹ ਕੇ ਰਿਆਜ਼ ਰੂਜ ਕਰਕੇ ਆਪਾਂ ਇੰਸਟਾਗ੍ਰਾਮ 'ਤੇ ਫੇਸਬੁੱਕ 'ਤੇ ਪਾਇਆ ਕਰਾਂਗੇ ਕਹਿੰਦਾ। ਤੁਸੀਂ ਹੋ ਕਿਸੇ ਸੋਸ਼ਲ ਸਾਈਟ 'ਤੇ ਇੰਸਟਾਗ੍ਰਾਮ 'ਤੇ ਜਾਂ ਫੇਸਬੁੱਕ 'ਤੇ? ਉਹ ਮੈਂ ਆਪਣੇ ਚਾਚੇ ਦੇ ਫੋਨ 'ਤੇ ਆਈਡੀ ਬਣਾਈ ਹਾਂ ਅਤੇ ਉਹਨਾਂ ਦੇ ਨਾਂ ਦੀ ਬਣੀ ਆਈਡੀ। ਫੋਨ ਹੈ ਕਿਸੇ ਦੇ ਕੋਲ ਘਰ ਦੇ ਵਿੱਚ? ਚਾਚੇ ਤੋਂ ਹੀ ਆ ਬਸ ਇਕੱਲੇ ਹੋਰ ਕਿਸੇ ਕੋਲ? ਹੋਰ ਕਿਸੇ ਕੋਲ ਨਹੀਂ। ਭੈਣ ਭਰਾ ਕਿੰਨੇ ਛੋਟੇ ਤੁਹਾਡੇ? ਸਿਸਟਰ ਵੱਡੀ ਹੈ 1-2 ਸਾਲ ਵੱਡੀ ਹੈ ਉਹ ਲੱਗਦੀ ਪਰ ਮੇਰੇ ਤੋਂ ਛੋਟੀ ਹੈ ਅਤੇ ਇੱਕ ਛੋਟਾ ਭਰਾ ਮੇਰਾ 11 ਸਾਲਾਂ ਦਾ ਉਹ ਪੜ੍ਹਦੇ ਆ? ਹਾਂਜੀ ਉਹ ਭੈਣ ਵੀ ਪੜ੍ਹ ਰਹੀ ਹੈ? ਭੈਣ ਹਟਾ ਤੀ ਸਕੂਲ। ਕਿਉਂ? ਸਾਡੇ ਜਿੱਦਾਂ ਜ਼ਿਆਦਾਤਰ ਨਹੀਂ ਪੜ੍ਹਾਉਂਦੇ ਕੁੜੀਆਂ ਨੂੰ ਜ਼ਿਆਦਾਤਰ ਨਹੀਂ ਪੜ੍ਹਾਉਂਦੇ। ਇੱਕ ਮੇਰੇ ਚਾਚੇ ਦੀ ਕੁੜੀ ਆ ਉਹ ਵੀ ਉਹਨੂੰ ਵੀ 9ਵੀਂ 'ਚੋਂ ਹਟਾ ਤਾ ਸੀ ਅਤੇ ਮੇਰੀ ਭੈਣ ਤੋਂ 5ਵੀਂ ਤੋਂ ਬਾਅਦ ਉਹਨੂੰ ਭੇਜਿਆ ਨਹੀਂ ਸਕੂਲ। ਆਪ ਨਹੀਂ ਭੇਜਿਆ ਕਿ ਗਈ ਨਹੀਂ? ਉਹ ਆਪ ਹੀ ਨਹੀਂ ਭੇਜਿਆ ਸਕੂਲ। ਫਿਰ ਉਹ ਕੀ ਕਰਦੀ ਹੈ?
रोटी पानी घर दा चलाउंदे सारे। उन्हें कदी किया नहीं कि उहदा भी दिल करता पढ़न दा? ਉਹ ਜਿੱਦਾਂ ਯਿਸੂ ਮਸੀਹ ਨੂੰ ਮੰਨਦੇ ਹੋ, ਮੇਰੀ ਭੈਣ ਸਿਸਟਰ ਅਤੇ ਮੰਮੀ ਮੰਨਦੇ ਹੋ ਅਤੇ ਅਸੀਂ ਮੰਨਦੇ ਹਾਂ, ਅਤੇ ਉਹ ਬਾਈਬਲ ਪਵਿੱਤਰ ਬਾਈਬਲ ਹੁੰਦੀ ਜਿਹੜੀ, ਉਹ ਡੇਲੀ ਪੜ੍ਹਦੀ ਰਹਿੰਦੀ, ਉਹ ਮੇਰੇ ਨਾਲ ਜ਼ਿਆਦਾ ਪੜ੍ਹਾਈ ਉਹ ਕਰ ਲੈਂਦੀ, ਮੈਨੂੰ ਹਲੇ ਥੋੜ੍ਹਾ ਆਉਂਦਾ ਪੜ੍ਹਨਾ, ਉਹ ਜ਼ਿਆਦਾ ਕਰਦੀ ਮੇਰੇ ਨਾਲ ਮੇਰੀ ਭੈਣ। ਜੇ ਮੌਕਾ ਮਿਲਿਆ ਪੜ੍ਹਨ ਦਾ? ਇੱਕ ਚਾਚੇ ਦੀ ਕੁੜੀ ਆ, ਉਹ ਜਿੱਦਾਂ ਬਹੁਤ ਜ਼ਿਆਦਾ ਪੜ੍ਹਦੀ ਆ, ਸਾਡੇ ਸਾਰੇ ਟੱਬਰ 'ਚ ਉਹ ਜ਼ਿਆਦਾ ਵਧੀਆ ਪੜ੍ਹਦੀ, ਰਜਨੀ ਆ ਉਹਦਾ ਨਾਂ, ਬਹੁਤ ਵਧੀਆ ਪੜ੍ਹਦੀ ਉਹ। ਉਹਨੇ ਉਹ ਰੱਖਿਆ ਇੰਗਲਿਸ਼ ਮੀਡੀਅਮ ਰੱਖਿਆ ਉਹਨੇ, ਅਤੇ ਕਈ ਵੇਲੇ ਪਹਿਲੇ ਨੰਬਰ 'ਤੇ ਆਉਂਦੀ, ਕਈ ਵੇਲੇ ਦੂਜੇ ਨੰਬਰ 'ਤੇ। ਉਹ ਕਿਹੜੀ ਕਲਾਸ 'ਚ ਪੜ੍ਹਦੇ ਆ? ਉਹ ਟੈਂਥ 'ਚ ਹੀ ਆ, ਟੈਂਥ 'ਚ। ਅੱਗੇ ਹੁਣ ਜਿੱਦਾਂ ਉਹ ਵਧੀਆ ਪੜ੍ਹਦੀ ਹੈ, ਅਤੇ ਤੁਹਾਡੇ ਘਰ 'ਚ ਕਹਿੰਦੇ ਕਿ ਉਹਨੂੰ ਅੱਗੇ ਪੜ੍ਹਾਉਣਾ ਕਿ ਕੁਛ ਕਰੂਗੀ ਫਿਰ ਅੱਗੇ ਜਾ ਕੇ ਤੁਹਾਡੇ ਲਈ? ਸ਼ਾਇਦ ਕਹਿੰਦੇ ਪਲੱਸ ਵਨ ਹੀ ਕਰਾਉਣੀ ਜਾਂ ਫਿਰ ਹਟਾ ਦੇਣਾ ਉਹਨੂੰ। ਫਿਰ ਵੰਸ਼, ਆਪਣੇ ਵੱਲ ਤਾਂ ਤੁਸੀਂ ਕੋਸ਼ਿਸ਼ ਕਰ ਰਹੇ ਹੋ, ਤੁਸੀਂ ਇੱਥੇ ਕੰਮ ਵੀ ਸਿੱਖ ਰਹੇ ਹੋ, ਹੈ ਨਾ, ਜਿੱਥੇ ਅਸੀਂ ਤੁਹਾਨੂੰ ਮਿਲੇ ਹਾਂ ਹੁਣੇ, ਫਿਰ ਕਿੱਦਾਂ ਐਡਜਸਟ ਹੋਊਗਾ? ਮਤਲਬ ਜਾਂ ਕਿੱਦਾਂ ਐਡਜਸਟ ਕਰਦੇ ਹੋ? ਰਿਆਜ਼ ਵੀ ਕਰਦੇ ਹੋ, ਕੰਮ ਵੀ ਸਿੱਖਦੇ ਹੋ, ਸਕੂਲ ਵੀ ਜਾਂਦੇ ਹੋ, ਹਜੇ ਤਾਂ ਸਕੂਲ ਹਾਲਾਂਕਿ ਬੰਦ ਹੈ, ਅਤੇ ਹੁਣ ਜਦੋਂ ਔਨਲਾਈਨ ਕਲਾਸਿਸ ਲੱਗ ਰਹੀ ਸੀ, ਫਿਰ ਕਿੱਦਾਂ ਚਾਚੇ ਦੇ ਫੋਨ 'ਤੇ ਲਗਾਉਂਦੇ ਸੀ? ਨਹੀਂ, ਔਨਲਾਈਨ ਲਗਾਉਂਦੇ ਨਹੀਂ ਸੀ। ਫਿਰ ਕੰਮ ਪਿੱਛੇ ਨਹੀਂ ਰਹਿ ਗਿਆ? ਉਹ ਕਰਦੇ ਨਹੀਂ ਸੀ ਕੰਮ ਜੀ, ਉਹ ਜਦੋਂ ਕਹੀ ਆ ਫੋਨ ਦੇ ਦਿਉ, ਉਹ ਦੂਜਾ ਜਿਹੜਾ ਛੋਟਾ ਵਾ ਉਹ ਕਹਿੰਦਾ ਮੈਂ ਨਹੀਂ ਦੇਣਾ ਫੋਨ, ਗੇਮਾਂ ਖੇਡਦੇ ਰਹਿੰਦੇ ਸਾਰੀ ਗੱਲ। ਮੈਂ ਤੜਕੇ 8-9 ਵਜੇ ਕੰਮ 'ਤੇ ਹੁੰਦਾ, ਅਤੇ ਇੱਥੋਂ ਨੂੰ 8 ਵਜੇ ਜਾਈਦਾ ਕੰਮ 'ਤੇ, ਰੋਟੀ ਪਾਣੀ ਖਾਈਦੀ, ਨਾ ਨਹਾ ਕੇ ਸੌ ਜਾਈਦਾ। ਅੱਛਾ, ਇੰਨਾ ਟਾਈਮ ਇੱਥੇ ਕੰਮ ਸਿੱਖਦੇ ਹੋ ਤੁਸੀਂ? ਹਾਂਜੀ। ਅੱਗੇ ਇਸੇ ਕੰਮ, ਜੇ ਜਦੋਂ ਤੱਕ ਕੁਛ ਹੋਰ ਨਹੀਂ ਬਣਦਾ, ਇਹੀ ਕੰਮ ਕਰਨਾ ਚਾਹੁੰਦੇ ਹੋ? ਹਾਂਜੀ। ਮਜਬੂਰੀ ਬਹੁਤ ਕੁਛ ਕਰਾ ਦਿੰਦੀ ਹੈ, ਬਹੁਤ ਕੁਛ ਸਿਖਾ ਦਿੰਦੀ ਹੈ, ਔਰ ਮਜਬੂਰੀ ਸਮੇਂ ਤੋਂ ਪਹਿਲੇ ਤੁਹਾਨੂੰ ਥੋੜ੍ਹਾ ਜਿਹਾ ਮੈਚੋਰ ਵੀ ਕਰ ਦਿੰਦੀ ਹੈ, ਸਮਝਦਾਰ ਵੀ ਬਣਾ ਦਿੰਦੀ ਹੈ। ਵੰਸ਼ ਨੂੰ ਇਹ ਤਾਂ ਸਭ ਪਤਾ ਹੈ ਕਿ ਘਰ ਦੇ ਹਾਲਾਤ ਕੀ ਹੈ, ਅਤੇ ਉਹ ਸੁਪਨੇ ਵੀ ਬਹੁਤ ਜ਼ਿਆਦਾ ਕਿ ਆਪਣੀ ਮਾਂ ਨੂੰ ਜੋ ਬਾਹਰ ਜਾ ਕੇ ਥੋੜ੍ਹਾ ਬਹੁਤ ਜਿੱਥੇ ਗਾ ਕੇ ਜਾਂ ਜਿੱਥੇ ਜਾ ਕੇ ਕਿਸੇ ਦੇ ਘਰ ਵਿਆਹ ਹੋਵੇ ਉੱਥੇ ਜਾ ਕੇ ਉਹਨਾਂ ਨੇ ਗਾਉਣਾ ਹੁੰਦਾ, ਫਿਰ ਉੱਥੋਂ ਜਿੰਨਾ ਵੀ ਲੈ ਕੇ ਆਉਂਦੇ ਆ ਇਹਨਾਂ 'ਤੇ ਲਗਾਉਂਦੇ ਆ। ਸੁਪਨੇ ਹੈ ਵੰਸ਼ ਦੇ ਕਿ ਉਹ ਪੂਰੇ ਹੋਣ, ਆਪਣੀ ਮਾਂ ਨੂੰ ਜਿਹੜਾ ਉਹ ਕੰਮ ਕਰਦੇ ਆ ਵਿਚਾਰੇ, ਉਹ ਬੰਦ ਹੋ ਸਕੇ। ਸੋ ਜਿੰਨੀ ਕੁ ਹੈਲਪ ਵੰਸ਼ ਚਾਹੁੰਦਾ, ਉਨੀ ਹੈਲਪ ਤਾਂ ਹਜੇ ਤੱਕ ਨਹੀਂ ਹੋ ਰਹੀ ਹੈ। ਇੱਕ ਦੋ ਕਾਲਸ ਜ਼ਰੂਰ ਕਹਿ ਰਹੇ ਕਿ ਆਈਆਂ, ਬਟ ਹਜੇ ਤੱਕ ਕੋਈ ਉਸਦਾ ਵੀ ਜਿਹੜਾ ਹੈ ਨਤੀਜਾ ਨਹੀਂ ਨਿਕਲਿਆ ਹਜੇ, ਹੈ ਨਾ। ਅਤੇ ਵੰਸ਼, ਜਿੱਦਾਂ ਮੈਂ ਦੱਸਿਆ ਤੁਹਾਨੂੰ ਕਿ ਇੱਥੇ ਮਾਸਟਰ ਸਲੀਮ ਹੋਣੀ ਆ, ਫਿਰ ਖਾਨ ਸਾਹਿਬ ਹੋਣੀ ਇੱਥੇ ਰਹਿੰਦੇ ਆ, ਅਤੇ ਅੱਗੇ ਹੈ ਕਿ ਜਾਓਗੇ ਉਹਨਾਂ ਕੋਲ ਮਿਲਣ ਦੀ ਕੋਸ਼ਿਸ਼ ਕਰੋਗੇ ਹੁਣ? ਹਾਂਜੀ ਹਾਂਜੀ, ਕਰਾਂਗੇ ਮਿਲਣ ਦੀ ਕੋਸ਼ਿਸ਼। ਮੰਮੀ ਕਹਿੰਦੇ ਜਿੱਦਾਂ ਤੁਹਾਨੂੰ ਉਹਦਾ ਚੇਲੇ ਪਾ ਦੇਣਾ ਮਾਸਟਰ ਸਲੀਮ ਦੇ, ਅਤੇ ਖਾਨ ਸਾਹਿਬ ਦੇ ਘਰ ਦੇ ਕਹਿੰਦੇ ਪਾ ਦੇਣਾ, ਤੈਨੂੰ ਚੇਲਾ ਪਾ ਦੇਣਾ ਕਹਿੰਦੇ, ਨਾਲੇ ਉਹਨਾਂ ਦਾ ਸਿੱਖੀ ਹੈ। ਉਮੀਦ ਕਰਦੇ ਹਾਂ ਕਿ ਜਦੋਂ ਸਿੱਖ ਲੈਣਗੇ ਵੰਸ਼ ਚੰਗੇ ਤਰੀਕੇ ਨਾਲ, ਉਸ ਵੇਲੇ ਕੋਈ ਅੱਛਾ ਹੀ ਰਿਜ਼ਲਟ ਨਿਕਲੂਗਾ ਬਾਅਦ ਵਿੱਚ, ਔਰ ਵੰਸ਼ ਨੂੰ ਵੀ ਅਸੀਂ ਇੱਕ ਦਿਨ ਅੱਛਾ ਸਿੰਗਰ ਜਿਹੜਾ ਹੈ ਉਸ ਲੈਵਲ 'ਤੇ ਦੇਖ ਪਾਈਏ। ਸੋ ਵੰਸ਼, ਜਾਂਦੇ ਜਾਂਦੇ ਸਾਡੇ ਵਿਊਜ਼ ਲਈ ਕੋਈ ਪਿਆਰਾ ਜਿਹਾ ਗੀਤ ਤੁਸੀਂ ਸੁਣਾਉਣਾ ਚਾਹੋ, ਆਪਣੀ ਪਸੰਦ ਦਾ? ਬੀਤੀ ਜਹਾਨੀਆਂ ਇਹ ਰੁੱਤਾਂ ਹਾਨੀਆਂ, ਦਿਆਵਣੀਆਂ ਰੋਦਨਾ ਦੇਵੀ, ਚਲੇ ਜਾਵਾਂਗੇ ਨਾ ਮੁੜ ਆਵਾਂਗੇ, ਐਵੇਂ ਹੁਣ ਦਰ ਪਾਵੇ ਖੋਲਦਾ ਰਵੀ, ਕੱਲੇ ਹੋ ਗਏ ਹੁਣ ਚਲੇ ਹੋ ਗਏ, ਦੁਨੀਆਂ ਦੇ ਰੋਗ ਤਾਇਆਂ ਵਾਲੇ ਹੋ ਗਏ, ਹੋਈਆਂ ਹੈਰਾਨੀਆਂ ਗਜਾਨੀਆਂ, ਖੰਡਰੋਂ ਤੋਂ ਤਿੱਖੇ ਤੇਰੇ ਛਲੇ ਹੋ ਗਏ, ਛਲੇ ਹੋ ਗਏ, ਸੁੱਕ ਜਾਣਾ ਏ ਸਾਨ ਸੁੱਕ ਜਾਣਾ ਏ, ਐਵੇਂ ਹੁਣ ਦਰ ਪਾਵੇ ਖੋਲਦਾ ਰਵੀ, ਬੀਤ ਜਾਣੀਆਂ ਰੁੱਤਾਂਹਾਨੀਆਂ, ਦਿਆਵਣੀਆਂ ਰੋਲਣਾ ਦਵੀ। ਬਹੁਤ ਵਧੀਆ ਗਾਉਂਦੇ ਹੋ ਵੰਸ਼, ਅਸੀਂ ਤਾਂ ਇਹੀ ਉਮੀਦ ਕਰਦੇ ਹਾਂ ਕਿ ਇਸ ਇੰਟਰਵਿਊ ਨੂੰ ਦੇਖਣ ਤੋਂ ਬਾਅਦ ਵੀ ਜੋ ਲੋਕ ਜਿੰਨੀ ਕੁ ਹੈਲਪ ਕਰ ਸਕਣ ਵੰਸ਼ ਦੀ ਉਨੀ ਕਰਨ, ਔਰ ਜੇ ਵਾਕਈ ਵੰਸ਼ ਸਿੱਖਣਾ ਵੀ ਚਾਹੁੰਦੇ ਔਰ ਵਧੀਆ ਕਰਨਾ ਚਾਹੁੰਦੇ, ਸੋ
जो पॉसिबिलिटीज हो सकन वो वंश लिए हो। सो वंश जाने साडे व्यूअर्स नूं की कहना चाहुंदे हो तुसीं? जी मैनू सबसक्राइब करो तो लाइक करो तो मैं गाँव बनाने की कोशिश करो जो कि मैं अच्छा सिंगर बन सकूँ। सो इस हिसाब नाल वंश तो बहुत अच्छा गाँव है मुंडा। खान साहब मास्टर सलीम नू बहुत सुनता है और उन्होंने पसंद भी करता है। बहुत अच्छे आवाज़ है। असी यही उम्मीद करते हैं कि आने वाला समा वंश लिए बहुत अच्छा होवे और वंश वर्गे जिन्हें भी लोग जो अजे तक कैमरा के अगे नहीं आ पा रहे बट उन्होंने टैलेंट है। एक हालात हर किसी के सेम नहीं होंगे, हालात हर किसी के वक् वक् होंगे और कभी चंगे दिन सू दिखते हैं कभी सू माड़े दिन भी देखने पैंते हैं। सो जो भी वंश वर्गे लोग है जो अच्छा अपना टैलेंट नहीं अजे तक लोगों सामने दिखा पा रहे, उम्मीद करते हैं कि उन्होंने भी हेल्प मिल सके और वंश को भी हेल्प मिल सके। सो अगली बार मिलते हैं किसी होर किसी नवे आर्टिस्ट के नाल या किसी होर शख्सियत के नाल। अदों तक मैनू तुसी नेहा मनहास में इजाजत दो पर तुसी जगबानी टीवी ते बॉलीवुड का पंजाबी नाल जुड़े रहो। सत श्री अकाल।